सतगुरां नूं शीश झुकाके आखो जी सतनाम। दस सिख कौम नूं वड़न दी कोई सरकार आई, जिथों तक मर्जी चले जाइए ते भावें अज दे अजोके समय नूं वेख लईए, सरकार दी हमेशा टिका इहो नहीं है कि सिख कौम नूं किस ढंग दे नाल लवाया जा सकदा है। मारा मुकदे नहीं, वधदे जांदे ने, दबाया टप्पदे नहीं, हर मुहिम ते सारिआं तों अगे ने। इहनां नूं किस ढंग दे नाल मेहनत कीता जा सकदा है, हर सरकार भावें कोई अवदाली आया भावें दौरानी आया, उस दे गुरु घर दी इह शक्ति जो है सिखां दे कोल खोण दा यत्न कीता तां कि जे गुरु दे नालों इह टुट जाणगे। जिस गुरु ते इहनां दा भरोसा है, जिस गुरु ते इहनां दा विश्वास है, जे इहनां दा भरोसा उठ जाए गुरु दे घर दे नाल टुट जाण, बाणी ते बाणी दे नाल टुट जाण, ते सचमुच सिखां नूं बड़ा बड़ा आसान हो जाएगा। पिछले समय विच भावें हुण ध्यान मार लईए, सानू गुरु की बाणी दे नाल किन्ना कु तोड़न दा यत्न कीता गया और कीता जा रहा है। जिहड़ियां नित नेम दीआं गुरबाणीआं ने सानू उहनां दे नालों वी वध करदे कुझ यत्न कीते जा रहे ने, किन्ने कु सिधे जां असिधे ढंगां दे नाल। पर याद रखो, जिहड़े गुरु दे चरणां दे नाल जुड़े होए सिख ने, उह हमेशा चढ़दी कला विच ने। उह कदे वी आपणे गुरु दा दर नहीं छड्डदे, भावें वक्त दीआं सरकारां जिन्ना मर्जी जोर ला लैण ते यत्न कर लैण, लहरां उठदीआं ने, उठदीआं रहीआं ने ते उठदीआं रहणगीआं। जदों जुर्म शिखर ते चलिआ जांदा है, फिर लहरां उहनां विच जल रहिंदीआं ने ऐसे जुर्म दा टाकरा करन वास्ते। भावें उह सिख सभा लहर है, गुरुद्वारा सुधार लहर है, या गदरी लहर है, बब्बर अकाली लहर है, प्यारे गुरु सिखो इह सारीआं लहरां उसे समें दे अंदर उठीआं जदों वक्त दीआं सरकारां ने सिख कौम दे उत्ते इहनां नूं दबाव पा के इस नूं सदा वास्ते मिटाउण दा यत्न कीता। गुरुद्वारा सुधार लहर या अकाली लहर कह लईए, उसे समय के दौरान जदों के ये सागे चल रहे ने, गुरु घर की मान मर्यादा, गुरु घर की मर्यादा जदों भंग हो चुकी है, जदों उत्थों के पुजारी उत्थों के संस्थापक जिहड़े ने सरकार के हाथ चुके बढ़ गए, इत्थों तक वक्त की सरकार ने सीधे तौर पर आप एक्शन लैके ते उत्थों के सरबरा जिहड़े सन आप थापे अरूण सिंह वर्गे जिहड़े जिस दे तहत अमृतसर हरिमंदर साहिब ते तरन तारण साहिब के गुरताप जी गुरु सरबरा अरूण सिंह के हाथ में चले, फिर वो सरकार ने अंग्रेजी गोरी सरकार ने किन्ने कु हाथ टोके बने हुए ने, इस गल का अंदाजा लगाना कोई औखा नहीं। जिहड़ा जनरल जलियांवाले बाग में गोली चला के पंजाबियों के सीने मिट दिंदा है, ते जे उह दरबार साहिब पहुंचदा ते उहनां दा सिर पाव दे के मान वधाया जांदा, उहनां दा हौसला वधाया जांदा। प्यारे गुरु सिखो, फिर हरिमंदर साहिब उस पावन गुरताप की मर्यादा तो भंग हो गई, अकाल तख्त साहिब की मर्यादा को सदा वास्ते मिटाउण का यत्न किया गया है। बेनती करांगा, वक्त वक्त थावां ते बड़े अस्थान ने, कुछ महापुरखों के अस्थान ने, किसी देरे की किसी के अस्थान की मर्यादा वक्त हो सकती है, पर सिख तो गुरु के घर के नाल जुड़िया होया, जिहड़ी अकाल तख्त साहिब जी की मर्यादा है, असीं उहदे विच प्रतक रह के गुरु के चरणों के नाल जुड़ के हर हुक्म की पालना करनी है। प्यारे गुरु सिखो, पर रहना हर समय सुचेत है, ताकि किसी की अधीनगी के थले किसी के दबाव थले तले कुछ ऐलान किए जा रहे, इन्हों गलों को सुचेत रहने की लोड़ है। पर सानू गुरु की मान मर्यादा के उत्ते सानू पूरा विश्वास होना चाहिए, उस मर्यादा को निभाने के साथ ही कितने कोताही ना करते। आओ तकिए गुरु घर की मर्यादा, जिथे गुरु घर के सिख जाके सुकून महसूस करना, तुम सारे बैठे हो गुरु ग्रंथ साहिब महाराज की हजूरी में, अज ही नहीं बैठे बल्कि जो समय मिलता है रोजाना गुरु चरणों में हाजिरी भरते हो, मन में यही विश्वास होता है ना, सारी जिंदगी का एक एक पल पल करके लंघता जा रहा है, छिन छिन औत बिहात है, फूटा घट दौ बाणी, कुछ समा असं गुरु के लेखे में ला दीए, गुरु की हजूरी में आइए तो साढ़े मन को सुकून मिले। पर जे बंदा गुरु के घर के जाए उत्थे दर्शन दारे करके सुख लैण वास्ते गया, ते उत्थों कलपदा अपने घरां नूं निकले, क्योंकि उत्थे जुलम ही इन्ना हुंदा होवे, ते फिर उत्थों दी मान मर्यादा ना वेख के सिख दा ते हिरदा रोंद रहा जांदा। आओ उहनां महंतां दे ध्यान मारीए जिहड़े गुरु घरां दे उत्ते काबज हो गए। सच्चाई है, जब उह बंदा गुरु दे नालों टुट जाए, अंदरों विखावे वाले ते बड़े ने दुनिया दे अंदर, कहने वाले ते बड़े ने दुनिया दे अंदर, पर याद रखियो करने वाले मिलदे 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 ने,
आनंद उथे बढ़ता है जिथे कहनी ते करनी एक हो जाए। जब मन मन में बंदा फस जाए दुनिया की दौलत बहुत मिलता है तो सरकार की शह प्राप्त हो जाए फिर कोई बिरला ही जो स्थिर रह जाता। हाँ उस वक्त भी रहे वो लोग जेड़े गुरमुख के धार्मी रहे उन्होंने सत्कार करना बनता है पर बहुते सरकार के हाथ ठोके बन गया कि गुरु घर की जायदाद इन्नी सी उन्होंने इन्नी कोई माया आ गई वो सारा कुछ भुला बैठे गुरु की मान मर्यादा को छड़ बैठे। इतों तक उन्होंने महंता ने ऐलान कर दिता कि कोई कृपाल धारी कोई अमृतधारी कोई अकाली गुरु घर के ना आ पाए कोई गुरु की गल ना करे। हरिमंदर साहब जे कोई देख लै के हाजिर होया खड़े बाटे अमृत छके दुनिया के लोग नीवियां ज्यादा कहते हैं पर प्यारे गुरसिखो उन्होंने महंता ने कड़ा प्रसाद की देख प्रमाण कर तो इनकार कर दिता इतों तक धक्के मार के बाहर कर दिता। जे कितने वही बंदा बस दुश्मन रह के हैट ते टाई पा के कोट पेंट पा के दरबार में चलता है उही पुजारी अगे पिछे फिरदे उन्हां दी जी हजू भी करदे फिरदे ने उन्हां नूं मान ते सन्मान दिंदे। अमृतसर साहिब दे सरदार अरुण सिंह ने बताया जिहड़ा गुरु अर्जन साहिब दा दरबार तरन तारण साहिब है उत्थे भी इहो कुछ हो रहा सी। जिस सरोवर विच सिख इशनान करदा है गुरु चरणों विच अरदास करदा है ध्यान मार के वेखो उस सरोवर दे विच शराब दीआं बोतलां ठंडियां कीतीआं जांदीआं ते सुट्टीआं जांदीआं बदमाश के गुंडे इन्हां महंता दे पाले होए बिगड़ियां मार दे परकामां दे अंदर मन मानियां करदे इत्थों तक कहण दी जोत करन लग पै कहिंदे जिवें लोकां दीआं दुकानां ने ना अपणीआं ते जिन्ने गुरु दे घर ने साडीआं दुकानां ने असीं अपनी मनमर्जी दे नाल इत्थे चलांगे। हां जे किसे नूं बौद्धिक पद दा ख्याल है उह ना आवे गुरु घर इह तां साडे ने ना इतों तक काबज हो गए। लो एक घटना सरगर करो तो तरन तारण साहब की मैं गल कर लगा फिर आप महंत प्रणु के जुर्मा बंदे भी जाने भाई संत सिंह भी होए ने भाई संत सिंह गुरु घर के प्यार वाले कथा के विचार करते हुए तरन तारण साहब दरबार में उन्होंने आख्या गुरमुखो खंडे बाटे का अमृत छको अमृतधारी हो गए जीवो गुरु वाले होके जीवीए ये गल महंता लड़ गई सब लेट गया इन्हों की हिम्मत से इतिहास कहता भाई संत सिंह जी का बेटा ते उन्हां दी बेटी दोवें भैन भरा दरबार दर्शन करने वास्ते गए थे एक दूजे का हाथ प्यार दे नाल दोवें बच्चों ने फड़िया होया परिक्रमा करदे तुरे आउंदे ने। इहना महंत टोले के नौजवान गुंडिया ने पकड़ लिया दोवें भैन भरावां नूं आख्या उसे उन्हां दे कुछ लफ़ज़ सन कहिंदे उसे संत दा पुत ते धी ने जेड़ा कहिंदा तुहानूं कृपाना पाउणियां चाहीदियां ने खंडे बाटे दा अमृत छकना चाहीदा है। गुरमुखो कहिंदियां दिल भर आउंदा है भाई संत सिंह दी 13 साल दी बेटी दी पत लुटी गई इस तरन तारण साहिब पावन दरबार दे अंदर ते 7 साल दा बेटा जिहनूं बोरी विच पा के बन्न दित्ता गया उहदा मूंह उहदे पेट नाल पत्थर बन्न के ते सरोवर दे विच डोब के मार दित्ता गया जिहदे अज आपां दर्शन दारे करदे। इत्थों तक इहनां महानतां दी जोत वध गई। इतिहास कहिंदा है भाई संत सिंह जी की धर्म पत्नी बीबी अपने पुत की जिंदगी से हथों चली गई धी बेपत होंदया वेख के हिरदा वलुंदरिया गया अकाल तख्त साहब पहुंच गई जो श्रोमणी कमेटी का गठन हो चुका 175 मैंबरी कमेटी जनवरी का महीना सी गुरसिखों इस बीबी ने जाके तह मार के आख्या नौजवान वीरो जे कितने कसूर का पंडित आ जाए तरला रहे तुहाडे कोल आण के मेरा डोला खोलिया गया ते तुसी महीना कट के ओदी जान बचाउण लई चले जांदे हो पर अज ते तुहाडियां अपणियां धीआं भैणां दी इज्जत जिहड़ी है ओह खतरे विच आ ते आ कुछ मेरे नाल वापरिया है। इतिहास कहिंदा है 40 सिंघां दा जत्था तुरिया तरन तारण साहिब पहुंच गया जनवरी महीना है लास्ट 1921 दा समां है शांतमई ढंग दे नाल गए गुरु की हजूरी विच बह गए रात के हनेरे के अंदर महंतां दे गुंडिया ने टोकिया के गडासिया नाल हमला किया। प्यारे गुरसिखो उस हमले के अंदर अगले दिन ही 2 सिंघां दीआं शहादतां होईआं जे गुरु घर की आजादी की गल है ना सब तो पहलियां शहादतां दा इहनां दा जिक्र आउंदा है 2 सिंघ शहीद होए एक है भाई हजारा सिंह ते दूजे का नाम है भाई हुकम सिंह ये दोवां दीआं शहीदियां होईआं। पर वेखो धीआं भैणां दे दिलां दे अंदर उन्हां मावां दे दिलां दे अंदर गुरु घर दा किन्ना प्यार सी। इतिहास कहिंदा है जदों भाई हजारा सिंह दा संस्कार करन लगे ना इहनां दी माता आ गई कोल उठ के मनां दे अंदर ख्याल सी कईआं दे वी पता नहीं मां की निर्णय पाएगी की अपने दुख रोएगी पर कहिंदे ने उह मां ने कोल आ के अपने पुत हजारा सिंह दा मुख वेख्या
ਦੀ ਆਵਾਜ਼ ਦੇ ਕੇ ਕਹਿਣ ਲੱਗੀ ਤੇ ਦੁਨੀਆ ਦੇ ਲੋਕੋ ਮੈਨੂੰ ਗਮ ਨਹੀਂ ਮੇਰਾ ਪੁੱਤਰ ਸ਼ਹੀਦ ਹੋ ਗਿਆ ਮੈਨੂੰ ਮਾਣ ਹੈ ਅੱਜ ਮੇਰੀ ਕੁੱਖ ਸੰਗਦੀ ਹੋ ਗਈ ਏ ਜੇ ਮੇਰਾ ਪੁੱਤ ਸ਼ਹੀਦ ਹੋਇਆ ਤੇ ਅੱਜ ਮੈਨੂੰ ਇਸ ਗੱਲ ਦਾ ਮਾਣ ਹੈ ਵੀ ਗੁਰੂ ਅਰਜਨ ਸਾਹਿਬ ਦੇ ਪਾਵਨ ਦਰਬਾਰ ਦੇ ਹੁਣ ਤੁਹਾਡੇ ਦਰਸ਼ਨ ਕਰੇ ਹੋ ਜਾਇਆ ਕਰਨਗੇ ਸੰਗਤ ਵੇਖੋ ਬਾਬਾ ਦੇ ਦਿਨਾਂ ਵਿੱਚ ਸੀ ਗੁਰਧਾਮ ਆਜ਼ਾਦ ਹੋਣੇ ਚਾਹੀਦੇ ਨੇ ਸਾਡੇ ਹੀਰੇ ਪੁੱਤਰ ਭਾਵੇਂ ਸ਼ਹਾਦਤਾਂ ਦਾ ਜਲ ਪੀ ਜਾਣ ਭਾਈ ਹਜ਼ਾਰਾ ਸਿੰਘ ਦਾ ਕੋਟ ਪਿਆ ਸਾਰੇ ਅਕਾਲੀ ਦਲ ਦੇ ਆਗੂ ਗੁਰਧਾਮਾਂ ਨੂੰ ਆਜ਼ਾਦ ਕਰਾਉਣ ਵਾਸਤੇ ਚੱਲੀਏ ਸਦਹਿਰਾ ਦੇ ਵਿੱਚੋਂ ਪਹੁੰਚੇ ਆਪੋ ਆਪਣੀਆਂ ਤਕਰੀਰਾਂ ਕੀਤੀਆਂ ਇਸ ਸਮੇਂ ਦੇ ਅੰਦਰ ਇੱਕ ਪੰਥ ਦਾ ਉਹ ਦਰਦੀ ਜਿਹਦਾ ਨਾਮ ਇਤਿਹਾਸ ਦੇ ਸੁਨਹਿਰੀ ਪੱਤਰਿਆਂ ਤੇ ਹੈ ਭਾਈ ਲਛਮਣ ਸਿੰਘ ਧਾਰੋਵਾਲ ਗੁਰਮੁਖੋ ਇਹਨੇ ਵੀ ਤਕਰੀਰ ਕੀਤੀ ਸ਼ਰਧਾਂਜਲੀਆਂ ਦਿੱਤੀਆਂ ਭਾਈ ਲਛਮਣ ਸਿੰਘ ਨੇ ਲੈਕਚਰ ਕਰਦਿਆਂ ਹੋਇਆ ਬਚਨ ਕਰਕੇ ਆਖੇ ਹੇ ਗੁਰੂ ਅਰਜਨ ਸਾਹਿਬ ਮਹਾਰਾਜ ਮੇਰੇ ਤੇਰੇ ਪਾਵਨ ਦਰਬਾਰ ਦੇ ਅੰਦਰ ਮਹੰਤਾਂ ਨੇ ਜੋ ਜ਼ੁਲਮ ਕੀਤੇ ਉਸ ਜ਼ੁਲਮ ਦੇ ਦਾਗ ਭਾਈ ਹਜ਼ਾਰਾ ਸਿੰਘ ਤੇ ਭਾਈ ਹੁਕਮ ਸਿੰਘ ਨੇ ਆਪਣੇ ਖੂਨ ਦੇ ਨਾਲ ਧੋਤੇ ਨੇ ਹੇ ਗੁਰੂ ਨਾਨਕ ਸਾਹਿਬ ਕਿਰਪਾ ਕਰੀ ਨਨਕਾਣਾ ਸਾਹਿਬ ਦੀ ਧਰਤੀ ਤੇ ਮਹੰਤ ਨੈਣੂ ਜਿਹੜਾ ਜ਼ੁਲਮ ਕਰਦਾ ਪਿਆ ਹੈ ਸੱਚੇ ਪਾਤਸ਼ਾਹ ਉਹਨਾਂ ਜ਼ੁਲਮਾਂ ਦੇ ਦਾਗ ਮੈਂ ਆਪਣੇ ਖੂਨ ਦੇ ਨਾਲ ਧੋ ਸਕਾਂ ਜੇ ਮੈਨੂੰ ਬਲ ਬਖਸ਼ ਗੁਰਮੁਖੋ ਗੁਰਧਾਮਾਂ ਦੇ ਉੱਤੇ ਜਿਹੜੇ ਜ਼ੁਲਮ ਤੇ ਕੁਕਰਮ ਹੋ ਰਹੇ ਸਨ ਉਹ ਕਹਿਣ ਤੇ ਕਰਨ ਤੋਂ ਬਾਅਦ ਸਭ ਬਰਦਾਸ਼ਤ ਨਹੀਂ ਸਨ ਕੀਤੇ ਜਾ ਸਕਦੇ ਲੈ ਚੱਲੀਏ ਧਿਆਨ ਨਨਕਾਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਿੱਥੋਂ ਦਾ ਮਹੰਤ ਨਰੈਣ ਦਾਸ ਨਰੈਣ ਜਿਹਨੇ ਇਹ ਵਾਅਦਾ ਵੀ ਕੀਤਾ ਸੀ ਮਹੰਤ ਦੀ ਸੰਭਾਲ ਦੇ ਜੇ ਮੈਂ ਪਹਿਲੇ ਮਹੰਤਾਂ ਦੇ ਅਗਰ ਕੁਕਰਮ ਕਰਾਂ ਤੇ ਸਿੱਖ ਕੌਮ ਮੈਨੂੰ ਇਸ ਅਹੁਦੇ ਤੋਂ ਹਟਾ ਸਕਦੀ ਹੈ ਪਰ ਸਰਕਾਰ ਦੀ ਸ਼ਹਿ ਸੀ ਇਹ ਕਾਹਨੂੰ ਪਿੱਛੇ ਕਰਨ ਵਾਲਾ ਸੀ ਇਤਿਹਾਸ ਕਹਿੰਦਾ 1918 ਈਸਵੀ ਦੇ ਅੰਦਰ ਇੱਕ ਸਿੰਧੀ ਜੱਜ ਆਇਆ ਜਿਹੜਾ ਰਿਟਾਇਰ ਹੋਇਆ ਸੀ ਸਿੰਧੀ ਜੱਜ ਆਪਣੇ ਪਰਿਵਾਰ ਸਮੇਤ ਤੁਹਾਡੀ ਸਾਡੀ ਸਾਰਿਆਂ ਦੀ ਸ਼ਰਧਾ ਹੁੰਦੀ ਹੈ ਗੁਰੂ ਦੇ ਉੱਤੇ ਜਿਵੇਂ ਅੱਜ ਤੁਸੀਂ ਬੈਠੇ ਹੋ ਕਹਿੰਦੇ ਜੇ ਸਿੰਧੀ ਜੱਜ ਰਿਟਾਇਰ ਹੋਇਆ ਉਹਦੇ ਦਿਲ ਦੀ ਭਾਵਨਾ ਸੀ ਸਾਰੇ ਪਰਿਵਾਰ ਨੂੰ ਲੈ ਕੇ ਨਨਕਾਣਾ ਸਾਹਿਬ ਆਇਆ ਕਾਹਦੇ ਲਈ ਉਹ ਕਹਿੰਦਾ ਮਹਾਰਾਜ ਜਿਹੜੀ ਤੂੰ ਮੈਨੂੰ ਸੇਵਾ ਬਖਸ਼ੀ ਸੀ ਨਾ ਜੱਜ ਦਾ ਉਹਦਾ ਕੋਈ ਛੋਟਾ ਨਹੀਂ ਹੁੰਦਾ ਐਵੇਂ ਕਹਿ ਦਈਏ ਦੂਜੇ ਨੰਬਰ ਤੇ ਰੱਬ ਦਾ ਦਰਜਾ ਹੈ ਜਿਹਨੇ ਨਿਆਂ ਕਰਨਾ ਹੁੰਦਾ ਸੱਚ ਤੇ ਝੂਠ ਦਾ ਕਹਿੰਦੇ ਨੇ ਜੱਜ ਰਿਟਾਇਰ ਹੋ ਕੇ ਸ਼ੁਕਰਾਨਾ ਕਰਨ ਵਾਸਤੇ ਆਇਆ ਉਹਨੇ ਆਖਿਆ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਸਾਰੀ ਰਾਤ ਜਾਗ ਕੇ ਸ਼ੁਕਰਾਨਾ ਕਰਨਾ ਕਿ ਜਿਹੜੀ ਤੁਸੀਂ ਮੈਨੂੰ ਸੇਵਾ ਦਿੱਤੀ ਸੀ ਡਿਊਟੀ ਦਿੱਤੀ ਸੀ ਮੈਂ ਬਖੂਬੀ ਉਹਨੂੰ ਪਿਆਰ ਨਾਲ ਨਿਭਾਇਆ ਤੇ ਅੱਜ ਮੈਂ ਰਿਟਾਇਰ ਹੋਇਆ ਗੁਰਮੁਖੋ ਦਿਲ ਭਰ ਕੇ ਭਰੇ ਆਉਂਦਾ ਉਹ ਸਿੰਧੀ ਜੱਜ ਰਾਤ ਰੱਖਿਆ ਜਿਸ ਦੀ ਬੇਟੀ ਨਾਲ ਹੈ ਜਵਾਨ ਇਤਿਹਾਸ ਵਿੱਚ ਤਾਂ ਇਹੀ 12-13 ਸਾਲ ਦਾ ਜ਼ਿਕਰ ਆਉਂਦਾ ਕਹਿਣ ਲੱਗੇ ਇਹਨਾਂ ਮਹੰਤ ਦੇ ਨਰੈਣੂ ਦੇ ਗੁੰਡਿਆਂ ਨੇ ਉਸ ਸਿੰਧੀ ਜੱਜ ਦੀ ਬੇਟੀ ਦੀ ਇੱਜ਼ਤ ਨੂੰ ਨੀਰਾ ਨੀਰ ਕਰ ਦਿੱਤਾ ਉਹ ਵਿਚਾਰਾ ਧਾਹਾਂ ਮਾਰਦਾ ਰਾਤ ਦੇ ਸਮੇਂ ਜਾਣ ਲੱਗਾ ਇਹਨਾਂ ਗੁੰਡਿਆਂ ਨੇ ਉਹਨੂੰ ਰਾਤ ਨਾ ਜਾਣ ਦਿੱਤਾ ਕਿਵੇਂ ਬੋੜਾ ਥੱਲੇ ਉਹਨੇ ਰਾਤ ਕੱਟੀ ਤੇ ਕਹਿਣ ਲੱਗੇ ਜਦੋਂ ਸਵੇਰੇ ਟ੍ਰੇਨ ਤੇ ਬੈਠਣਾ ਹੋਏਗਾ ਉਦੋਂ ਤੇਰੀ ਲੜਕੀ ਨੂੰ ਪਹੁੰਚਾ ਦੇਵਾਂਗੇ ਪਿਆਰੇ ਗੁਰਸਿੱਖੋ ਸਟੇਜ ਤੇ ਕਹਿੰਦੇ ਹਨ ਇਹਨਾਂ ਗੱਲਾਂ ਨੂੰ ਮਨ ਭਰਦਾ ਹੈ ਉਹ ਸਿੰਧੀ ਜੱਜ ਜਿਹੜਾ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਅੰਦਰ ਉਹ ਤਾਹਾ ਮਾਰਦਾ ਆਪਣੇ ਦੁੱਖਾਂ ਦੀਆਂ ਪੰਡਾਂ ਬਣ ਕੇ ਇੱਥੋਂ ਗਿਆ ਐਸੇ ਜਦੋਂ ਚਾਰ ਫੇਰੇ ਲੋਕਾਂ ਦੇ ਅੰਦਰ ਇਹਨਾਂ ਗੱਲਾਂ ਦਾ ਪਤਾ ਲੱਗਾ ਇਸੇ ਇਲਾਕੇ ਦੀਆਂ 6 ਨੌਜਵਾਨ ਬੀਬੀਆਂ ਪੂਰਨਮਾਸ਼ੀ ਵਾਲੇ ਦਿਨ ਨਨਕਾਣਾ ਸਾਹਿਬ ਦੇ ਗੁਰੂ ਨਾਨਕ ਸਾਹਿਬ ਦੇ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਆਉਂਦੀਆਂ ਨੇ ਉਹਨਾਂ ਦੀ ਪੱਤ ਲੁੱਟੀ ਜਾਂਦੀ ਹੈ ਪਿਆਰੇ ਗੁਰਸਿੱਖੋ ਫਿਰ ਜਦੋਂ ਕਾਬੇ ਦੇ ਵਿੱਚੋਂ ਕਬਰ ਉੱਠੇ ਤੇ ਫਿਰ ਖੁਦਾ ਦਾ ਘਰ ਕਿਹੜਾ ਹੋਵੇਗਾ ਕਿਹੜਾ ਥਾਂ ਹੋਵੇਗਾ ਜੇ ਗੁਰੂ ਦੇ ਘਰਾਂ ਦੇ ਵਿੱਚ ਇਹੋ ਜਿਹੀ ਮਨ ਮਤ ਤੇ ਇਹੋ ਜਿਹਾ ਕੁਕਰਮ ਤੇ ਇਹਨਾਂ ਜ਼ੁਲਮ ਹੋਣ ਲੱਗ ਪਿਆ ਜਿੱਥੇ ਆਣ ਕੇ ਸਿੱਖ ਨੇ ਸ਼ਰਧਾ ਭਾਵਨਾ ਦੇ ਨਾਲ ਰੁਕਣਾ ਸੀ ਅੱਤਿਆਚਾਰਾਂ ਦੀ ਹੱਦ ਹੋ ਗਈ ਪਰ ਇਧਰੋਂ ਸਿੱਖ ਕੌਮ ਦੇ ਆਗੂ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਦੇ ਆਗੂ ਇਸ ਮਹੰਤ ਨਰੈਣੂ ਦੇ ਨਾਲ ਅਜੇ ਵੀ ਗੱਲ ਕਰਦੇ ਸਨ ਵੀ ਜੇ ਕੀਤੀਆਂ ਮਾੜੀਆਂ ਹਰਕਤਾਂ ਤੋਂ ਬਾਅਦ ਆ ਗਏ ਡਿਊਟੀ ਲੱਗ ਗਈ ਭਾਈ ਲਛਮਣ ਸਿੰਘ ਧਾਰੋਵਾਲ ਸਰਦਾਰ ਕਰਤਾਰ ਸਿੰਘ ਝੱਬਰ ਦੀ ਕਿ ਤੁਸੀਂ ਸਾਰਾ ਲੰਗਰ ਪਾਣੀ ਦਾ ਪ੍ਰਬੰਧ ਨਨਕਾਣਾ ਸਾਹਿਬ ਵਿੱਚ ਕਰਨਾ ਇੱਧਰ ਤਾਂ ਤਿਆਰੀਆਂ ਹੋਣ ਲੱਗੀਆਂ ਪਰ ਇੱਧਰ ਮਹੰਤ ਨਰੈਣੂ ਜਿਹਨੇ ਆਪਣੇ ਘਰੇ ਇੱਕ ਮਰਾਸ਼ਕ ਨੂੰ ਪਾਇਆ ਸੀ ਆਪਣਾ ਇੱਕ ਘਰ ਇਹਨੇ ਲਾਹੌਰ ਰਾਮਗੜੀ ਵਿੱਚ ਬਣਾਇਆ ਉਸ ਆਪਣੇ ਘਰ ਆਪਣੀ ਕੋਠੀ ਦੇ ਅੰਦਰ ਆਪਣੇ ਨਾਲ ਦੇ ਹਮਦਰਦੀ ਜਿਹੜੇ ਸਨ ਹਮਜੋਲੀ ਜਿਹੜੇ ਸਨ ਮਾੜੀ ਨੀਤੀ ਦੇ ਕੁਕਰਮ ਕਰਨ ਵਾਲੇ ਸਨ ਉਹਨਾਂ ਸਾਰਿਆਂ ਨੂੰ ਇਕੱਠਿਆਂ ਕਰ ਲਿਆ ਇੱਕ ਪਾਸੇ ਤਾਂ ਸਿੱਖ ਕੌਮ ਦੇ ਨਾਲ ਸਮਝੌਤੇ ਦੀ ਗੱਲ ਕਰਦਾ ਹੈ ਤੇ ਦੂਜੇ ਪਾਸੇ ਆਪਣੀ ਛੁਰੀ ਤਿੱਖੀ ਤੇਜ ਕਰੀ ਜਾ ਰਿਹਾ ਸੀ ਲਾਹੌਰ ਦੇ ਅੰਦਰ ਇਕੱਠ ਕਰਕੇ ਆਪਣੇ ਸਾਥੀ ਜਿਹੜੇ ਕੁਕਰਮੀ ਲੋਕ ਸਨ ਤੇ ਇੱਕ ਤਕਰੀਰ ਕਰਕੇ
पास जी।
ਸਤਿਗੁਰੂ ਸਿਰ ਝੁਕਾ ਕੇ ਇੱਕ ਵਾਰੀ ਸਰਬੰਤ ਦਾ ਭਲਾ ਮੰਗ ਕੇ ਆਖੋ ਜੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੰਤ ਦਾ ਸਰਬੰਤ ਦਾ ਭਲਾ ਮੰਗਣ ਵਾਲਿਆਂ ਵਾਸਤੇ ਅੱਜ ਮਹੰਤ ਨਰੈਣੋ ਲਾਹੌਰ ਦੇ ਅੰਦਰ ਜਿਹੜੀ ਮੀਟਿੰਗ ਕਰਦਾ ਹੈ ਉਹਦੇ ਅੰਦਰ ਮਾੜੀ ਸੋਚ ਹੈ ਤੇ ਮਾੜੀ ਨੀਤੀ ਹੈ ਕਿਉਂਕਿ ਪੂਜਾ ਦਾ ਧਾਨ ਖਾ ਖਾ ਕੇ ਮੱਤ ਮਾਰੀ ਗਈ। ਇੱਕ ਆਮ ਕਹਾਵਤ ਕਹੀ ਜਾਂਦੀ ਹੈ ਨਾ, ਵਾਹਿਗੁਰੂ ਕਿਰਪਾ ਕਰੇ ਅਸੀਂ ਗੁਰੂ ਘਰ ਦੀ ਸੇਵਾ ਕਰੀਏ, ਗੁਰੂ ਘਰ ਦੇ ਵਿੱਚ ਰਹਿ ਕੇ ਸਾਡੀ ਆਸਥਾ ਸਾਡੀ ਸ਼ਰਧਾ ਸਾਡਾ ਭਰੋਸਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਹੋਵੇ। ਜਿਹੜੀ ਗੁਰੂ ਕੀ ਸੰਗਤ ਵੱਲੋਂ ਮਾਇਆ ਆਉਂਦੀ ਹੈ ਨਾ ਪਿਆਰੇ ਗੁਰੂ ਸਿੱਖੋ, ਉਹ ਮਾਇਆ ਜਿਹੜੀ ਹੱਕ ਦੀ ਉਹ ਸਾਡੇ ਘਰ ਨੂੰ ਜਾਵੇ। ਇਹ ਨਾ ਹੋਵੇ ਕਿਤੇ ਗੁਰੂ ਘਰ ਦਾ ਰੁਪਈਆ ਜਿਹੜਾ ਅਸੀਂ ਅਣਗਹਿਲੀ ਕਰਕੇ ਵੀ, ਕੋਈ ਵੀ ਬੰਦਾ ਆਪਣੇ ਘਰ ਨੂੰ ਲੈ ਦੇ ਉਹ ਯਾਰ ਸਮਾਨ ਹੈ। ਵਿਦਵਾਨ ਸੱਜਣ ਕਿਹਾ ਕਰਦੇ ਨੇ ਕਹਿੰਦੇ ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਣ, ਮੱਤ ਮਾਰਨ, ਹੱਟ ਕਰਨ ਤੇ ਕੰਮ ਕਰਨ ਨਾ ਦੇਣ। ਵਾਹਿਗੁਰੂ ਸੱਚੇ ਪਾਤਸ਼ਾਹ ਬਚਾ ਕੇ ਰੱਖੇ। ਇਹਨਾਂ ਮਹੰਤਾਂ ਦੀ ਮੱਤ ਮਾਰੀ ਗਈ, ਗੁਰੂ ਘਰ ਦਾ ਧਾਨ ਖਾ ਕੇ ਤੇ ਬਹੁਤੀ ਆਈ ਮਾਇਆ ਦੇ ਨਾਲ ਤੇ ਗੁਰਮਤ ਦੇ ਨਾਲ ਟੁੱਟ ਗਏ। ਯਾਦ ਰੱਖੋ, ਗੁਰੂ ਦੇ ਚਰਨਾਂ ਨਾਲ ਜੁੜੇ ਰਹਿਣ ਦਾ ਨਾਮ ਜ਼ਿੰਦਗੀ ਹੈ ਤੇ ਗੁਰੂ ਦੇ ਨਾਲ ਟੁੱਟ ਜਾਣ ਦਾ ਨਾਮ ਮੌਤ ਹੈ। ਦਰਅਸਲ ਗੁਰੂ ਘਰ ਦੇ ਨਾਲ ਟੁੱਟ ਗਏ, ਮਨ ਮਤ ਇਹਨਾਂ ਦੇ ਹਿਰਦਿਆਂ ਵਿੱਚ ਗੁਰਮਤ ਕਿਤੇ ਨੇੜੇ ਨਾ ਰਹਿ ਗਈ। ਸਮਾਂ ਤੇਜ਼ੀ ਨਾਲ ਸਮਾਪਤੀ ਵੱਲੇ ਵੱਧ ਰਿਹਾ ਤੇ ਮੈਂ ਯਤਨ ਕਰਨਾ ਦੋ ਰਚਨਾ ਬਸ ਕਹਿ ਕੇ ਇਸ ਇਤਿਹਾਸ ਵਿੱਚੋਂ ਰਿਜ਼ਲਟ ਤੁਹਾਡੀ ਸੇਵਾ ਵਿੱਚ ਬੇਨਤੀ ਕਰਕੇ ਤੁਹਾਡੇ ਕੋਲੋਂ ਮੈਂ ਆਗਿਆ ਲੈ ਲੈਣੀ। ਗੁਰੂ ਘਰ ਦੀ ਮਾਇਆ ਦੀ ਦੁਰਵਰਤੋਂ ਹੋਵੇ, ਮੇਰੇ ਕੁਝ ਕਹਿਣ ਦੀ ਇਹ ਵਾਰ ਨਹੀਂ, ਇਸ ਦੀ ਵੱਧ ਲੱਗਦੀ ਹੈ। ਤੁਸੀਂ ਸਾਰੇ ਸਿਆਣੇ ਚੰਦਰ ਰੱਖਦੇ ਹੋ, ਗੁਰੂ ਘਰ ਦੀ ਮਾਇਆ ਜੋ ਸੰਗਤਾਂ ਵਿੱਚ ਆ ਰਹੀ ਹੈ ਅੱਜ, ਉਹਦੀ ਵੀ ਦੁਰਵਰਤੋਂ ਕਿੰਨੀ ਕੁ ਹੋ ਰਹੀ ਹੈ, ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਤੇ ਮਹਿਸੂਸ ਕੀਤਾ ਜਾ ਸਕਦਾ ਹੈ। ਕੋਈ ਚੌਧਰੀ ਬਣ ਕੇ ਬੰਦਾ ਗੁਰੂ ਦੇ ਘਰ ਦੇ ਵਿੱਚ ਆਉਂਦਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬੈਠਾ ਹਜ਼ੂਰੀਆ ਉੱਠ ਕੇ ਖਲੋਦਾ ਹੈ, ਜਾਂ ਗੁਰੂ ਘਰ ਦੀ ਮਾਇਆ ਜਦੋਂ ਆਰਕਸ਼ਣ ਆਵੇ ਤੇ ਪਾਣੀ ਦੇ ਨਾਲ ਵਹਾ ਕੇ ਸ਼ਰਾਬ ਦੀਆਂ ਪੈਟੀਆਂ ਲੱਗ ਕੇ ਤੇ ਗੁਰੂ ਘਰ ਦੀ ਪ੍ਰਧਾਨਗੀ ਤੇ ਗੁਰੂ ਘਰ ਦੇ ਮੈਂਬਰ ਬਣਦਾ ਹੈ ਤੇ ਪਿਆਰੇ ਗੁਰੂ ਸਿੱਖੋ ਅੰਦਾਜ਼ਾ ਲਗਾਓ ਤੇ ਕਿੰਨੇ ਕੁ ਨੇਮ ਦੇ ਨਾਲ, ਕਿੰਨੀ ਕੁ ਆਸਥਾ ਸ਼ਰਧਾ ਦੇ ਨਾਲ ਗੁਰੂ ਘਰਾਂ ਦੀ ਸੇਵਾ ਨਿਭਾਈ ਜਾਏਗੀ। ਅੱਜ ਵੀ ਇਹਨਾਂ ਗੱਲਾਂ ਦੇ ਗੌਰ ਕਰਨ ਦੀ ਲੋੜ ਹੈ ਤੇ ਸੁਚੇਤ ਹੋਣ ਦੀ ਲੋੜ ਹੈ। ਮਹੰਤ ਨਰੈਣ ਦਾਸ ਗੁਰੂ ਘਰ ਦੀ ਮਾਇਆ ਦੀ ਦੁਰਵਰਤੋਂ ਕਰਦਾ, ਆਪਣੇ ਨਾਲ ਦੇ ਲਾਹੌਰ ਤੇ ਮਾਝੇ ਇਲਾਕੇ ਦੇ ਗੁੰਡਿਆਂ ਨੂੰ ਇਕੱਠੇ ਕਰਕੇ ਉਹ ਕਹਿੰਦਾ ਜਿਹੜਾ ਨਨਕਾਣਾ ਸਾਹਿਬ ਵਿੱਚ ਇਕੱਠ ਹੋਣਾ ਨਾ ਪੰਜ ਤੇ ਛੇ ਮਾਰਚ ਦਾ, ਉਹਦੇ ਵਿੱਚ ਮੈਂ ਵੀ ਉਸ ਮੰਚ ਤੇ ਬੈਠਾ ਹੋਵਾਂਗਾ ਤੇ ਸਾਰੀ ਅਕਾਲੀ ਲੀਡਰਸ਼ਿਪ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਵੀ ਸਾਰੇ ਬੈਠੇ ਹੋਣਗੇ ਤੇ ਜਿਹੜੇ ਗੁਰੂ ਘਰਾਂ ਦੀ ਆਜ਼ਾਦੀ ਦੀ ਗੱਲ ਕਰਦੇ ਨੇ ਉਹ ਵੀ ਉੱਤੇ ਬੈਠੇ ਹੋਣਗੇ। ਤੁਸੀਂ ਅੱਜ ਰਚੇਤ ਹਮਲਾ ਕਰਦੇ ਹੋ ਤੇ ਉਹਨਾਂ ਸਾਰਿਆਂ ਦੇ ਟੁਕੜੇ ਕਰਦੇ ਹੋ ਨੇ, ਮੈਂ ਵੀ ਰੌਲਾ ਪਾਉਂਦਾ ਤੁਹਾਡੇ ਮਗਰ ਭੱਜਾਂਗਾ ਵੀ ਮਾਰ ਗਏ ਮਾਰ ਗਏ, ਫੜ ਦੋ ਬਸ ਇਹੋ ਕੋਈ ਰੌਲਾ ਪਾਇਆ ਜਾਏਗਾ। ਇਸ ਢੰਗ ਦੇ ਨਾਲ ਜਿਹੜੇ ਆਗੂ ਗੁਰੂ ਘਰਾਂ ਦੀ ਆਜ਼ਾਦੀ ਚਾਹੁੰਦੇ ਨੇ ਨਾ, ਉਹਨਾਂ ਸਾਰਿਆਂ ਨੂੰ ਸਦਾ ਵਾਸਤੇ ਖਤਮ ਕਰ ਕੀਤਾ ਜਾ ਸਕਦਾ ਹੈ। ਸੱਚਾਈ ਹੈ, ਜੇ ਕਿਤੇ ਇਸ ਭੇਦ ਦਾ ਪਤਾ ਨਾ ਲੱਗੇ ਤੇ ਮੈਂ ਸਮਝਦਾ ਵੀ ਉਹ ਘਾਟਾ ਜਿਹੜਾ ਪੈਣਾ ਸੀ ਨਾ ਕੌਮ ਦੇ ਆਗੂਆਂ ਦੀ ਸ਼ਹਾਦਤ ਦੇ ਨਾਲ ਸ਼ਾਇਦ ਉਹ ਕਦੇ ਪੂਰਾ ਨਾ ਕੀਤਾ ਜਾ ਸਕਦਾ। ਹਾਂ, ਉਹਨਾਂ ਦੀਆਂ ਸ਼ਹਾਦਤਾਂ ਉਹਨਾਂ ਗੁਰੂ ਘਰ ਵਾਸਤੇ ਉਹਨਾਂ ਨੂੰ ਅੱਜ ਵੀ ਪ੍ਰਣਾਮ ਹੈ। ਲਓ ਵੀ ਜਦੋਂ ਮਹੰਤ ਨਰੈਣ ਨੂੰ ਇਹ ਚਾਲ ਚੱਲੀ, ਇਸ ਗੱਲ ਦਾ ਪਤਾ ਲੱਗ ਗਿਆ, ਸਰਦਾਰ ਅਵਤਾਰ ਸਿੰਘ ਉਹਨੇ ਅੱਜ ਕੇ ਇਹ ਖਬਰ ਸਰਦਾਰ ਕਰਤਾਰ ਸਿੰਘ ਝੱਬਲ ਨੂੰ ਦੱਸੀ। ਕਰਤਾਰ ਸਿੰਘ, ਉਹ ਤੁਸੀਂ ਕਹਿੰਦੇ ਹੋ ਨਨਕਾਣਾ ਸਾਹਿਬ ਵਿੱਚ ਇਕੱਠ ਬੜਾ ਵੱਡਾ ਹੋਣਾ ਹੈ, ਉਹਦੇ ਵਿੱਚ ਗੁਰਧਾਮਾਂ ਦੀ ਆਜ਼ਾਦੀ ਦੀ ਗੱਲ ਹੋਵੇਗੀ, ਉਹਦੇ ਅੰਦਰ ਮਹੰਤਾਂ ਦੇ ਕੋਲੋਂ ਗੁਰੂ ਘਰ ਆਜ਼ਾਦ ਕਰਵਾਏ ਜਾਣਗੇ। ਕਿਹੜੀ ਆਜ਼ਾਦ, ਗੁਰੂ ਘਰਾਂ ਨੂੰ ਆਜ਼ਾਦ ਕਰਨ ਦੀ ਗੱਲ ਕਰਦੇ ਹੋ? ਮਹੰਤ ਨੇ ਤੇ ਆਹ ਪੱਕੀ ਪਕਾਈ ਉਹਦੇ ਗੁੰਡਿਆਂ ਦੇ ਨਾਲ ਤੰਗ ਵੀ ਕਰਨਾ, ਜ਼ਿਕਰ ਆਉਂਦਾ ਕਿ 1.5 ਲੱਖ ਰੁਪਈਆ ਵੀ ਉਹਨੇ ਦਿਲ ਦੇਣਾ ਕਰਨ ਨੂੰ ਲਿਆ, ਬਾਕੀ ਐਸ਼ੋ ਇਸ਼ਰ ਦੀ ਜ਼ਿੰਦਗੀ ਜਿਹੜੀ ਉਹ ਤੇ ਵੱਖਰੀ ਬਾਤ ਹੈ। ਸਰਦਾਰ ਕਰਤਾਰ ਸਿੰਘ ਝੱਬਰ ਨੂੰ ਦਿੰਦੇ ਆ, ਇਸ ਗੱਲ ਦਾ ਪਤਾ ਲੱਗਾ, ਹਿਰਦੇ ਵਿੱਚ ਅੱਗਦੇ ਲਾਗੂ ਵੱਲ ਉੱਠੇ। ਸਰਦਾਰ ਕਰਤਾਰ ਸਿੰਘ ਨੇ ਆਪਣੇ ਮਨ ਨਾਲ ਫੈਸਲਾ ਕੀਤਾ ਸ਼੍ਰੋਮਣੀ ਕਮੇਟੀ ਨੂੰ ਵੀ ਪਤਾ ਨਾ ਲੱਗਣ ਦਿੱਤਾ ਜਾਏ। ਸਰਦਾਰ ਦਲੀਪ ਸਿੰਘ ਦੇ ਨਾਲ, ਮਾਫ ਕਰਨਾ, ਸਰਦਾਰ ਬੂਟਾ ਸਿੰਘ ਲੈਕਪੁਰੀ ਦੇ ਨਾਲ ਤੇ ਸਰਦਾਰ ਲਛਮਣ ਸਿੰਘ ਧਾਰੋਵਾਲ ਦੇ ਨਾਲ ਵਿਚਾਰ ਕੀਤੀ। ਇਹਨਾਂ ਤਿੰਨਾਂ ਜਣਿਆਂ ਨੇ ਇਹਨਾਂ ਆਖਿਆ 20 ਫਰਵਰੀ ਨੂੰ ਮਹੰਤ ਨਰੈਣ ਨੇ ਨਨਕਾਣਾ ਸਾਹਿਬ ਵਿੱਚ ਨਹੀਂ ਹੋਣਾ, ਉਹਨੇ ਇੱਕ ਕਾਨਫਰੰਸ ਵਿੱਚ ਜਾਣਾ। ਅਸੀਂ ਉਸ ਦਿਨ ਇਕੱਠੇ ਹੋ ਕੇ ਤੇ ਨਨਕਾਣਾ ਸਾਹਿਬ ਦੀ ਸੇਵਾ ਨੂੰ ਆਪਣੇ ਹੱਥ ਵਿੱਚ ਲੈ ਲੈਣ, ਧੱਕੇ ਨਾਲ ਲੈ ਲੈਣ।
ਇਹ ਮਨਸੂਬਾ ਪੱਕਾ ਹੋ ਗਿਆ, ਸਲਾਹ ਪੱਕੀ ਹੋ ਗਈ ਵੀ 19 ਫਰਵਰੀ ਨੂੰ ਜਥੇ ਲੈ ਕੇ ਰਾਤ ਨੂੰ ਤੁਰ ਪੈਣੇ ਤੇ ਸਵੇਰੇ ਅੰਮ੍ਰਿਤ ਵੇਲੇ ਨਨਕਾਣਾ ਸਾਹਿਬ ਗੁਰੂ ਸਾਹਿਬ ਦੇ ਦਰਸ਼ਨ ਕਰਨੇ। ਸਰਦਾਰ ਬੁੱਢਾ ਸਿੰਘ ਨੇ ਲੈਣਪੁਰ ਤੋਂ ਆਪਣਾ ਜਥਾ ਲੈ ਕੇ ਤੁਰਨੇ ਤੇ ਚੂੜਗਾਣੇ ਤੋਂ ਸਰਦਾਰ ਕਰਤਾਰ ਸਿੰਘ ਝੱਬਰ ਨੇ ਤੁਰਨੇ ਤੇ ਸਰਦਾਰ ਲਛਮਣ ਸਿੰਘ ਧਾਰੋਵਾਲ ਨੇ ਚੰਦਨਕੋਟ ਦੇ ਇਲਾਕੇ ਉਸ ਨਗਰ ਵਿੱਚ ਆ